बहुत नहीं मानता। ते अगर उन्हें कोई मरजाई सवाल करे, हाँ भाई तू ये गल क्यों की सी, तो वो अपना जवाब इस तरह दिंदा है कि मेरा जड़ा जड़ा भी दावा मिर्जा साहब ने किया है, मैं उन्होंने मानना है। हूँ की दावा किया है कौन जाने, तो अपने दिल के अंदर वो ये मानता है कि वो मदई नबूत नहीं। जिसलिए उन्हें मने है ना, इस वजह तो वो फिर मानता है कि मिर्जा साहब कोलों भी उन्होंने नाल भी इख्तलाफ किया जा सकता है, उन्होंने कोलों भी गलती हो सकती है। लेकिन वो जिसलिए मिर्जाइया के सामने जाता है, कल भी उसका टाकरा होया सी, उत्थे जाके फिर बयान बदल लेंदा है। किसी गल कर रहे हो? ताहिर अमजदी अच्छा। बाकी ज़िया भाई यार एक मशवरा, अपना जरा ना यूट्यूब का चैनल नो एक्टिव करो, उन्होंने जरा ना उन्होंने डेड ना करो है। इंशाल्लाह तो शुरू कर दिया। मेरे थोड़े जो लैपटॉप जरा ना खराब होया सी, ये बदलदा मैं हूँ, तो वह सारा काम जरा लैपटॉप पर ही हूँ, तो इंशाल्लाह उन्होंने कर दें शुरू। रमज़ान शरीफ के एक्टिव कर दें। देखो ना टिकटॉक के उत्ते ना ज़िया भैया का मसला है कि यदि जी थोड़ी कन्वर्सेशन है ना, वो कोई यानी सबूत नहीं, कोई किसी किस्म का वह रिकॉर्ड नहीं है, तो लेकिन एवं चैनल के उत्ते वो चीज़ हमेशा वास्ते सेव हो जाती है। आहो हाँ जी, अगले दिन जया भाई सैफी नाल गल हो रही सी। वो कहंदा है कि जिस वेले बच्चे दी पैदा बच्चा 4 महीने का नुतफा हो जाता है, उस वेले ताज़ी ताज़ी रूह बन के आती है। रूह पहले मौजूद नहीं है आलम अरवाह दे विच। अच्छा सही। ऐसी ऐसी बस जाहिल ने ना थले भी बैठे नवे ने। नवे कोई ना कोई ड्रामा करना होंगे मरजैया हाँ आंदा मैनू आंदा कि यह गल मैं फिर एथियस नो किवें प्रूफ करांगा। मैं क्या तू हूँ एथियस वास्ते अपना दीन इस्लाम नो तब्दील कर ले जेडी कितने गल लिखे है। एथीएस टू प्रूव करेगा कि रूह पहले तो मौजूद सी, हाँ जी उन्होंने कहा कि मैं प्रूव करेगा कि उस टाइम बनाई जाती बस मतलब दजलो दजलो ओ की जीडी उस टाइम पैदा होती हो नजर आ रही होती, ये हुनी पैदा की थी। कि हजरत बीबी मरियम ने जिस टाइम हजरत ईसा अलैहि सलाम उन्होंने जिस टाइम फूकी गई है, तो वो तो प्रेग्नेंट नहीं सन पहले तो, ठीक है, जी तो बड़ी बड़ी जहालत है। ते इन्हों का तो वेखो, इन्हों का दिमाग चेक करो, इन्होंने मरजोटिया का, कि भाई मुलहद नू अगर कोई चीज़ तुसी प्रूव ना कर सको तो यदा मतलब है भी वो चीज़ है ही नहीं, वो मनना ही बंद कर दियो फिर, मतलब कि मुलहद दे मुताज हो गया, कि मुलहद जड़ी गल मनेगा वही ठीक हकीकत है, बाकी कोई नहीं हद हो गई। बिल्कुल भाई उन्होंने मौजे किवें साबित करेंगे थे। मैं क्या लोड़ केड़ी है तानू उनको उन्होंने देखो मुलहदा नू मौजे साबित करन दी, वेलने च मां आई नहीं तगे मनना मनते आपू नहीं ना ना, ते मनते तो आप मनते नहीं है, तो उन्होंने तो रख नाम लेंगे ने। बहन जी गल है, तो सीधा सीधा है, ज्यादा एक ही है उन्होंने पैगाम ने है, दियो मनदा को मनने नहीं मनदा कसम नु खाए। वालेकुम बिल्कुल ज्यादा ही अस्सलाम। उन्होंने ना मुल्हिदां दे नाल जिस तरह वो वो असल च यासिन इन्हों अली का अपना राजदी रौला साहब ने मुलहदा, तो किया। तैमें मोढ़े तो बंदूक रखी है ना सारा, हाँ मुलहदा ना हाँ वड्डे मुलहदे आप नहीं कैसर मानते। अहमद राजा साहब ने या दीगर होर जिहड़े साथी डिबेट उन्होंने करते ने, उन्होंने दलायल तुसी जिस टाइम जाके तुसी सुनोगे ना, तो वो तो कोई गल खिलाफे शरा करते ही नहीं है उन्होंने नाल। हुण कैसर अहमद राजा साहब जिहड़े ने कोई आलिम दीन नहीं है, लेकिन जो उन्होंने हारस जरा वे मुलहद हारस सुल्तान ना है मेरे ख्याल ना, आहो उन्होंने जिस टाइम उन्होंने डिबेट हुई सी, फिर वो बाद एक होर हाँ दूसरा नवा एक जमया जरा पहले न्यूज़ एंकर सी, उन्होंने जी डिबेट हुई है तुम सुन के देखो, नाको चने चुपाए ने उन्होंने, उन्होंने हालां वेरी आलमे दीन भी नहीं है वो। गुड। मुल्हदा तो गल करने वास्ते आलमे दीन होने की जरूरत भी नहीं है, इन्होंने कहना कोई कुरान हदीस मनना भी जरा उतो असी इन्होंने दलीलां दे।
ਬਿਲਕੁਲ। ਅੱਛਾ ਇੱਕ ਹੋਰ ਜੀ, ਸੂਰੇ ਰਾਫ ਦੀ 171 ਨੇ ਸ਼ਾਇਦ ਆਇਤ ਨੰਬਰ 172 ਹੈ, ਜਿਹਦੇ 'ਚ ਕਿ ਬਨੀ ਆਦਮ ਨੂੰ ਜਦੋਂ ਪੁਸ਼ਤਾਂ 'ਚੋਂ ਨਿਕਾਲਿਆ ਆਦਮ ਅਲੈਹਿ ਸਲਾਮ ਦੀ, ਅਤੇ ਉਹਨਾਂ ਕੋਲੋਂ ਵਾਅਦਾ ਰਹਿ ਗਿਆ ਕਿ ਕਿਆ ਮੈਂ ਤੁਹਾਡਾ ਰੱਬ ਨਹੀਂ, ਤਾਂ ਸਭ ਨੇ ਇਕਰਾਰ ਕੀਆ ਕਿ ਹਾਂ ਤੂੰ ਹੀ ਹਮਾਰਾ ਰੱਬ ਹੈ। ਉਹਦਾ ਵੀ ਇਨਕਾਰ, ਉਹ ਕਹਿੰਦਾ ਮੈਨੂੰ ਤਾਂ ਯਾਦ ਹੀ ਕੋਈ ਨਹੀਂ। ਮੈਂ ਕਿਹਾ ਅੱਲਾਹ ਪਾਕ ਥੱਲੇ ਕਹਿ ਰਿਹਾ ਕਿ ਤਾਂ ਕਿ ਤੁਮ ਕਿਆਮਤ ਕੇ ਰੋਜ਼ ਇਹ ਨਾ ਕਹਿ ਸਕੋ ਕਿ ਹਮੇਂ ਇਲਮ ਹੀ ਨਹੀਂ ਥਾ। ਉਹ ਫਿਰ ਕਹੀ ਜਾ ਰਿਹਾ ਕਿ ਮੈਂ ਤਾਂ ਉੱਥੇ ਕਹਾਂਗਾ ਕਿ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਯਾਦ ਹੀ ਨਹੀਂ। ਦੇਖੋ ਜੀ, ਫਿਰ ਇਨਸਾਨ ਕਹਿੰਦਾ ਜਦੋਂ ਜੀ ਪੈਦਾ ਇਹ ਹੁੰਦਾ ਸਿਰਫ ਵੇ, ਉਹਨਾਂ ਜੀ ਅਬਦੁੱਲਾ ਸਾਹਿਬ ਮਿਲ ਕੇ ਤੈਨੂੰ ਬੰਦਾ ਪੁੱਛੇ ਕਿ ਤੈਨੂੰ ਤੇਰੇ ਪੈਦਾ ਹੁੰਦਾ ਤੇ ਨਹੀਂ ਯਾਦ ਜਿਸ ਦਿਨ ਤੂੰ ਪੈਦਾ ਹੋਇਆ ਸੀ ਆਪਣੀ ਮਾਂ ਦੇ ਪੇਟ ਦੇ ਵਿੱਚੋਂ, ਜਾਂ ਤੂੰ ਜਦੋਂ ਆਪਣੀ ਮਾਂ ਦੇ ਪੇਟ ਦੇ ਅੰਦਰ ਰਸਿਆ ਉਹ ਟਾਈਮ ਤੈਨੂੰ ਯਾਦ ਹੈ? ਨਹੀਂ ਇਹ ਸਵਾਲ ਮੈਂ ਕੀਤਾ ਸੀ ਉਹਦੇ ਅੱਗੇ, ਲੇਕਿਨ ਉਹ ਨਾ ਘੁਮਾ ਲੈਂਦਾ ਗੱਲ ਨੂੰ। ਜ਼ਿਆ ਭਾਈ ਨੂੰ ਇਲਮ ਹੈ ਕਿ ਇਹਨਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਦਿਮਾਗ ਫਿਰਦਾ ਘੁੰਮਦਾ ਨਾ ਉਹਦਾ ਘੁੰਮਦਾ। ਅਤੇ ਮੈਂ ਆਖਿਆ ਜਿਸ ਵੇਲੇ ਬਣੀ, ਫਿਰ ਇੱਕ ਕਹਿੰਦਾ ਕਿ ਇਹ ਸਿਰਫ ਉਹਨਾਂ ਨਾਲ ਸਵਾਲ ਕੀਤਾ ਗਿਆ ਸੀ ਜਿਹੜੇ ਉਸ ਟਾਈਮ ਹਾਜ਼ਰ ਮੌਕੇ 'ਤੇ ਬਨੀ ਆਦਮ ਨੂੰ ਪੁਸ਼ਤਾਂ 'ਚੋਂ ਕੱਢਿਆ ਗਿਆ ਸੀ। ਤਾਂ ਮੈਂ ਫਿਰ ਆਖਿਆ ਕਿ ਸੂਰੇ ਰਾਫ ਦੀ ਜਿਹੜੀ ਆਇਤ ਹੈ ਬਨੀ ਆਦਮ ਵਾਲੀ, ਉਹ ਵੀ ਫਿਰ ਉਹਨਾਂ ਵਾਸਤੇ ਹੋਣੀ ਹੈ? ਨਹੀਂ ਨਹੀਂ ਉਹ ਸਾਰਿਆਂ ਵਾਸਤੇ, ਉਹ ਜਿਹੜਾ ਸਵਾਲ ਪੁੱਛਿਆ ਗਿਆ ਸੀ ਕਿ ਤੁਹਾਡਾ ਰੱਬ ਕੌਣ ਹੈ, ਉਹ ਸਿਰਫ ਉਹਨਾਂ ਵਾਸਤੇ ਆ। ਕੀ ਕਰਨ ਵਿਚਾਰੇ, ਕਿੱਧਰ ਜਾਣ? ਸਾਇੰਸ ਤੇ ਫਿਕਸ਼ਨ ਤੇ ਜਿਹੜੀਆਂ ਮੂਵੀਆਂ ਬਣਾਉਂਦੇ ਨੇ ਮੁਲਹਿਰੀਨ, ਤੁਸੀਂ ਜ਼ਰਾ ਦੇਖ ਲਓ। ਵਾਲੇਕੁਮ ਸਲਾਮ ਆਮਿਰ ਭਾਈ, ਅਬਦੁੱਲਾ ਭਾਈ, ਜ਼ਿਆ ਭਾਈ, ਇਹ ਜਿਹੜੀਆਂ ਸਾਇੰਸ ਤੇ ਫਿਕਸ਼ਨ ਤੇ ਜਿਹੜੀਆਂ ਮੂਵੀਆਂ ਬਣਾਉਂਦੇ ਨੇ ਪਏ ਸਾਇੰਟਿਸਟ ਜਿਹੜੇ ਸੋਰੀ ਗੋਰੇ ਨੇ, ਤੁਸੀਂ ਉਹ ਦੇਖ ਲਓ, ਉਹਦੇ ਅੰਦਰ ਆਪ ਵੀ ਖੁਦ ਇਹੀ ਕੋਨਸੈਪਟ ਜਿਹੜਾ ਵੇ ਨਾ ਉਹ ਮੂਵੀਆਂ ਦੇ ਵਿੱਚ ਦਿਖਾਉਂਦੇ ਨੇ ਕਿ ਉਹ ਜਨਾਬ ਹਜ਼ਾਰਾਂ ਬੰਦੇ ਕ੍ਰੀਏਟ ਕੀਤੇ ਦੇ ਨੇ ਇਹਨਾਂ ਨੇ, ਠੀਕ ਹੈ ਜੀ, ਉਹਨਾਂ ਦੇ ਕਲੋਨ ਕ੍ਰੀਏਟ ਕੀਤੇ ਦੇ ਨੇ, ਅਤੇ ਜਦੋਂ ਚਾਹੁੰਦੇ ਨੇ ਉਸ ਕਲੋਨ ਨੂੰ ਜਿਹੜਾ ਵੇ ਉਹ ਐਕਟਿਵ ਕਰ ਲੈਂਦੇ ਨੇ, ਠੀਕ ਹੈ ਜੀ। ਉਹਨੂੰ ਜਿਹੜਾ ਕਲੋਨ ਐਕਟਿਵ ਹੁੰਦਾ ਵੇ ਉਹਨੂੰ ਦਿਖਾਉਂਦੇ ਨੇ ਜੀ ਕਿ ਉਹਨੂੰ ਭੁੱਲ ਗਿਆ ਸਾਰਾ ਕੁਝ, ਉਹਨੂੰ ਕੁਝ ਯਾਦ ਨਹੀਂ ਹੈ, ਠੀਕ ਹੈ ਜੀ, ਅਤੇ ਸਾਰਾ ਕੁਝ ਤਾਂ ਤੁਸੀਂ ਉਹ ਫਿਲਮਾਂ 'ਚ ਵਿਖਾਉਂਦੇ ਪਿਓ। ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਤਾਂ ਆਪਣੀਆਂ ਮੂਵੀਆਂ 'ਚ ਕਿਉਂ ਵਿਖਾਉਂਦੇ ਪਿਓ? ਦੇਖੋ ਨਾ, ਰੈਜ਼ਰੈਕਸ਼ਨ ਨੂੰ ਇਹ ਨਹੀਂ ਮੰਨਦੇ, ਯਾਨੀ ਮੌਤ ਤੋਂ ਬਾਅਦ ਦੁਬਾਰਾ ਹਯਾਤ ਜਿਹੜੀ ਇਨਸਾਨ ਨੂੰ ਮਿਲਣੀ ਉਹਨੂੰ ਨਹੀਂ ਮੰਨਦੇ, ਅਤੇ ਫਿਰ ਤੁਸੀਂ ਕਲੋਨ ਨੂੰ ਜਿਹੜਾ ਵੀ ਉਹ ਕਿਸ ਤਰ੍ਹਾਂ ਤੁਸੀਂ ਮੰਨਦੇ? ਕਲੋਨ ਦੇ ਉੱਤੇ ਤੁਸੀਂ ਬਕਾਇਦਾ ਤੌਰ 'ਤੇ ਕੰਮ ਵੀ ਕਰਦੇ ਪਿਓ, ਨਾਲ ਤੁਸੀਂ ਉੱਤੇ ਮੂਵੀਆਂ ਵੀ ਬਣਾਉਂਦੇ ਪਿਓ, ਫਿਰ ਉਹਨੂੰ ਤੁਸੀਂ ਕਿਉਂ ਮੰਨਦੇ ਪਿਓ? ਅਬੂ ਹਸਨ ਭਾਈ, ਗੱਲ ਉਹੀ ਹੈ, ਮੇਰੇ ਕਰਨ ਅਰਜਨ ਫਿਰ ਆਏਗੇ। ਜਜ਼ਾਕਲਾ ਸਾਹਿਬ ਭਾਈ ਦਾ, ਮੈਂ ਆਉਂਦਾ। ਅਬਦੁੱਲਾ ਭਾਈ ਕੈਸੇ ਹੋ ਯਾਰ, ਮੈਂ ਤੇਰਾ ਕਰਕੇ ਹੁੰਦਾ ਯਾਰ, ਤੂੰ ਤੇ ਮੇਰਾ ਭਾਈ, ਬੜਾ ਪਿਆਰਾ, ਬੜਾ ਮਾਸੂਮ ਸਾ। ਨਹੀਂ ਸਭ ਭਾਈ ਹੈ, ਸਭ ਭਾਈ ਨੇ, ਅਲਹਮਦੁਲਿਲਾ ਸਭ ਭਾਈ ਨੇ, ਕੋਈ ਮਸਲਾ ਨਹੀਂ ਸਰ। ਅਬਦੁੱਲਾ ਭਾਈ ਹੋਰ ਸਭ ਸ਼ੁਕਰੀਆ, ਠੀਕ ਠਾਕ? ਜਜ਼ਾਕਲਾ, ਅਲਹਮਦੁਲਿਲਾ। ਅਤੇ ਜ਼ਿਆ ਭਾਈ, ਅੱਜ ਤੁਹਾਡੀ ਬੜੀ ਮੈਨੂੰ ਨਾ ਮਿਸ, ਤੁਸੀਂ ਅੱਜ ਤੁਹਾਨੂੰ ਮੈਂ ਬਹੁਤ ਮਿਸ ਕੀਤਾ। ਸੁਬਹਾ ਸੁਬਹਾ ਤਕਰੀਬਨ 10:30-11 ਦਾ ਟਾਈਮ ਹੋਣਾ ਤਾਂ ਜਰਮਨ ਦਾ, ਅਤੇ ਉਹਦੇ ਵਿੱਚ ਡਿਬੇਟ ਚੱਲ ਰਹੀ ਸੀ ਅਮਨ ਨਜ਼ੀਰ ਦੀ ਨਾ, ਅਮਨ ਨਜ਼ੀਰ ਸਾਹਿਬ ਦੀ, ਅਤੇ ਉੱਥੇ ਤੁਹਾਨੂੰ ਬੜਾ ਮਿਸ ਕੀਤਾ ਹਕੀਕਤ 'ਚ। ਉੱਥੇ ਸਾਰੇ ਮਰਜ਼ਈ ਬੈਠੇ ਸੀ ਅੱਜ, ਅਤੇ ਉਹ ਫਿਰ ਤੁਹਾਨੂੰ ਪਤਾ ਕਿ ਸ਼ਾਮੀਅਤ ਕਾਨੂੰ ਤਾਂ ਉਹ ਬਾਜ ਨਹੀਂ ਹੁੰਦੇ, ਪਹਿਲੇ ਪੀਰ ਸਕਾਨੀ ਸਾਹਿਬ ਸੀ, ਅਤੇ ਪੀਰ ਸਕਾਨੀ ਸਾਹਿਬ ਨੂੰ, ਪੀਰ ਸਕਾਨੀ ਸਾਹਿਬ ਨੇ ਕਿਹਾ ਕਿ ਤੁਸੀਂ ਨਾ ਮੁਰਦਾ ਸਾਬਤ ਕਰ ਦਿਉ ਹਜ਼ਰਤ ਈਸਾ ਅਲੈਹਿ ਸਲਾਮ ਨੂੰ ਤੋਬਾ ਨੌਜ਼ ਬਿੱਲਾ, ਅਤੇ ਤੁਸੀਂ ਜੋ ਤੁਸੀਂ ਕਹੋਗੇ ਨਾ, ਜਿਹੜੀ ਵੀ ਸ਼ਰਤ ਕਹੋਗੇ, ਉਹ ਜਿੰਨੇ ਪੈਸੇ ਤੁਸੀਂ ਕਹੋਗੇ ਮੈਂ ਮਲਕ ਤਲਤ ਅਵਾਰਡ ਨੂੰ ਮੈਂ ਭੇਜ ਦਿੰਦਾ, ਤੁਸੀਂ ਸਿਰਫ ਉਹ। ਫਿਰ ਗੱਲ ਪਲਟ ਦਿੰਦੇ, ਤੁਹਾਨੂੰ ਪਤਾ ਹੀ ਹੈ। ਉੱਥੇ ਫਿਰ ਅਮਨ ਨਜ਼ੀਰ ਸਾਹਿਬ ਚੜ ਗਏ, ਉਹ ਫਿਰ ਤੁਹਾਨੂੰ ਪਤਾ ਕਿ ਉੱਥੇ ਫਿਰ 49 ਵੀ ਆ ਗਿਆ ਮੀਆਂ, ਫਿਰ ਸਾਰੇ ਮੁਰੱਬੀ ਇਹਨਾਂ ਦੇ ਸਾਰੇ ਉੱਥੇ ਇਕੱਠੇ ਹੋ ਗਏ ਤਕਰੀਬਨ, ਫਿਰ ਗੱਲਬਾਤ ਸ਼ੁਰੂ ਹੋ ਗਈ, ਅਤੇ ਫਿਰ ਉਹਨੇ ਕਿਹਾ ਕਿ ਜੀ ਮੈਂ ਜਵਾਬ ਦਿੰਦਾ। ਉਹਨੇ ਕਿਹਾ ਜੀ ਮਿਰਜ਼ੇ ਦੀ ਕਿਤਾਬ 'ਚ ਉਹਨੇ ਖੁਦ ਮਿਰਜ਼ਾ ਸਾਹਿਬ ਨੇ ਫਰਮਾਇਆ, 49 ਨੇ ਜਦੋਂ ਇਹ ਪੜ੍ਹਿਆ ਨਾ ਕਿ ਮੈਂ ਖੁਦ ਮਹਿੰਦੀ ਲੈ ਸਲਾਮ ਹਾਂ, ਉਹ ਤੁਹਾਨੂੰ ਪਤਾ ਕਿ ਦਰੂਦ ਸ਼ਰੀਫ ਪੜ੍ਹ ਲੈ ਪੈਂਦੇ ਉਹਦੇ 'ਤੇ, ਉਹ ਫਿਰ ਉੱਤੋਂ ਫਿਰ ਗੱਲਬਾਤ ਚੱਲਦੀ ਚੱਲਦੀ, ਮੈਂ ਕਿਹਾ ਲੈ ਵੀ ਇਹ ਤਾਂ ਮਿਰਜ਼ੇ ਦੀਆਂ ਕਿਤਾਬਾਂ ਖੁਦ ਹੀ ਖੋਲਣ ਡੇ, ਅਤੇ ਹੁਣ ਇੱਥੇ ਜ਼ਿਆ ਭਾਈ ਦੀ ਜ਼ਰੂਰਤ ਹੋਣੀ ਚਾਹੀਦੀ ਸੀ।
ਬੜਾ ਮਿਸ ਕੀਤਾ ਜ਼ਿਆ ਬਾਈ ਹਕੀਕਤ ਜੀ, ਲੇਕਿਨ ਅਸੀਂ ਇੱਥੇ ਉੱਤੇ ਚੜ੍ਹ ਨਹੀਂ ਸੀ ਬਿਲਕੁਲ ਸਕਦੇ ਸੀ, ਥੱਲੇ ਬਹਿ ਕੇ ਕਮੈਂਟ ਹੀ ਕਰਦੇ ਨੇ। ਆਹ ਬਿਲਕੁਲ, ਇੱਕ ਵਾਰੀ ਮੈਂ ਮੀਏ ਦੇ ਕੋਲੋਂ ਨਾ ਨਿਸ਼ਾਨ ਨੰਬਰ 85 ਵਾਲਾ ਹਵਾਲਾ ਪੜਵਾਇਆ, ਬੜਾ ਯੁਗ ਲੱਗਾ, ਆਪ ਹੀ ਖੁਦ ਪੜਿਆ ਨੇ ਜਨਾਬ ਦੇ ਉੱਤੇ, ਅਤੇ ਜੱਜਾ ਉੱਤੇ ਆ ਕੇ ਕਹਿੰਦਾ ਕਹਿੰਦਾ ਉੱਥੇ ਮਿਰਜ਼ਾ ਸਾਹਿਬ ਨੂੰ ਖੂਨੀ ਪੇਚਸ ਲੱਗੇ ਦੇ ਸਨ। ਕਿਹੜੀ ਵੀ ਸ਼ਰਮ ਕਰਾਉਣ ਵਾ, ਉਧਰੋਂ ਉਹਨੂੰ ਨਵੀਂ ਮੰਨਦੀ ਆ, ਉਹਦੇ ਬਾਰੇ ਇੰਜ ਦੀਆਂ ਗੱਲਾਂ ਕਰਨ ਤੋਂ ਹਿਜਾ ਵੀ ਨਹੀਂ ਆਉਂਦੀ ਇਹਨਾਂ ਨੂੰ। ਇੰਜ ਦੀ ਗੱਲ ਤਾਂ ਯਾਰ ਬੰਦਾ ਆਪਣੇ ਭਰਾ ਪਿਓ ਵਾਸਤੇ ਨਹੀਂ ਕਰ ਸਕਦਾ, ਉਹਦੇ ਬਾਰੇ ਕਰਨ ਲੱਗੇ ਸ਼ਰਮ ਆਉਂਦੀ। ਜ਼ਿਆ ਬਾਈ ਦੇਖੋ ਨਾ ਕਿੰਨੀਆਂ ਮਿਸਾਲਾਂ ਨੇ ਸਾਡੇ ਸਾਹਮਣੇ, ਤੁਸੀਂ ਦੇਖ ਲਓ ਕਿੰਨੀਆਂ ਮਿਸਾਲਾਂ ਨੇ। ਹਕੀਮ ਰਾਸ਼ਦ ਸਾਡੇ ਸਾਹਮਣੇ ਮਿਸਾਲ ਏ, ਫਿਰ ਉਹਦੇ ਬਾਅਦ ਉਹ ਇੱਕ ਹੋਰ ਏ, ਉਹ ਜਿਹੜਾ ਕਹਿੰਦਾ ਸੀ ਕਾਦੀਆਂ ਨਹੀਂ ਮਰਦੇ ਜੇ ਦੁੱਧ ਦਿੰਦੇ ਨੇ, ਕਹਿੰਦਾ ਸਾਡਾ ਕਜ਼ਨ ਦੁੱਧ ਦਿੰਦਾ ਰਿਹਾ, ਉਹਦੀ ਰਿਕਾਰਡਿੰਗ ਮੌਜੂਦ ਹੈਗੀ ਏ, ਉਹਦੇ 'ਚ ਉਹਨੇ ਨੂੰ ਚੰਗਾ ਭਲਾ ਉਹਨੇ ਬੋਲਿਆ ਦਾ। ਫਿਰ ਉਹ ਕੋਈ ਇੰਡੀਅਨ ਹੈਗਾ ਜਿਹੜਾ, ਉਹ ਜਿਹੜਾ ਕਹਿੰਦਾ ਕਹਿੰਦਾ ਤੁਮੇ ਕਿਆ ਤਕਲੀਫ ਹੈ ਮਿਰਜ਼ਾ ਸਾਹਿਬ ਕੋ, ਤਸੱਲੀ ਨਹੀਂ ਹੋਈ, ਦਸ ਦਸ ਮਨ ਕੇ ਮਹਾਦਵੀਰ 40 ਮਨ ਕਾ ਮੋਆ। ਇੰਡੀਅਨ ਨਹੀਂ ਹੈਗਾ ਉਹ, ਇੰਡੀਅਨ ਨਾ ਬਹਿ ਬਹਿ ਕੇ ਨਾ ਉਹਦੀ ਜ਼ਬਾਨ ਇਦਾਂ ਦੀ ਹੋ ਗਈ ਹੈ, ਉਹ ਪੱਕਾ ਮਰੱਬੀ ਇਹਨਾਂ ਦਾ ਬੜਾ ਵੱਡਾ ਜੱਟ ਉਹਦਾ ਨਾਮ ਆ, ਠੀਕ ਆ, ਅੱਜ ਕੱਲ੍ਹ ਉਹਨੇ ਆਪਣਾ ਨਾਂ ਚੇਂਜ ਕੀਤਾ। ਨਹੀਂ ਤੁਸੀਂ ਮੁਦੱਸਰ ਦੀ ਗੱਲ ਨਹੀਂ ਕਰ ਰਹੇ, ਸ਼ਾਮੀਏ ਤੋਂ ਬੜਾ ਵੱਡਾ ਖਬੀਸ ਬੰਦਾ ਹੀ ਉਹ, ਤੁਸੀਂ ਉਹਦੀ ਗੱਲ ਕਰ ਰਹੇ ਹੋ ਨਾ ਮੁਦੱਸਰ ਦੀ। ਹਾਂ ਮੁਦੱਸਰ ਦੀ, ਨਹੀਂ ਨਹੀਂ ਉਹ ਉਹ ਅੱਜ ਰਿਕਾਰਡਿੰਗ ਹੋ ਰਹੀ ਹੈ, ਉਹ ਜਾਂ ਬੰਗਾਲੀ, ਉਹ ਬੰਗਾਲੀ ਹੈ ਜਾਂ ਇੰਡੀਅਨ ਹੈਗਾ। ਉਹ ਅੱਜ ਫਿਰ ਨਾ ਉਹ ਰਾਮੀ ਨੇ ਤੋਂ ਮਿਲਾ ਕੁਛ ਕਮੈਂਟ ਐਸੇ ਪਾਸ ਕੀਤੇ ਸੀ ਕਿ ਨਬੀ ਪਾਕ ਸੱਲ ਵਸਲਮ ਦੇ ਬਾਰੇ 'ਚ, ਤੁਹਾਨੂੰ ਪਤਾ ਕਿ ਉਹ ਸ਼ਾਮੀਅਤ ਕਰਕੇ ਮੁੜ ਕੇ ਉਹ ਫਿਰ ਮਾਫ਼ੀ ਮੰਗ ਲੈਂਦੇ। ਉਹ ਉਹ ਨਾ ਕਾਦੀਆ ਨਹੀਂ ਹੈ ਅਤੇ ਨਾ ਹੀ ਉਹ ਪਾਕਿਸਤਾਨੀ ਹੈ, ਸਿੱਖ ਉਹ ਰੈਮਸਟੈਨ, ਰੈਮਸਟੈਨ ਜਿਹੜਾ ਪਿਆ ਉਹ ਮੁਦੱਸਰ ਉਹਦਾ ਨਾਮ ਜੀ ਅਜਿਹਾ ਬਈ, ਉਹਨੂੰ ਜਿਹੜਾ ਨਾ ਉਹਨੇ ਮੁਦੱਸਰ ਹੀ ਨਾ ਆਪਣਾ ਦੱਸਿਆ ਦਾ ਵੇ, ਲੇਕਿਨ ਐ ਵੇ ਕਿ ਉਹ ਅੱਜ ਤੱਕ ਨਾ ਕਦੀ ਕਿਸੇ ਦੇ ਸਾਹਮਣੇ ਨਹੀਂ ਆਇਆ, ਅਤੇ ਉਹ ਜਿਹੜੀ ਜ਼ੁਬਾਨ ਬੋਲਦਾ ਵੇ ਉਹ ਫੈਸਲਾਬਾਦ 'ਚ ਵੀ ਨਹੀਂ ਬੋਲੀ ਜਾਂਦੀ ਜਿਹੜੇ ਅਲਫਾਜ਼ ਇਸਤੇਮਾਲ ਕਰਦੇ। ਮੈਂ ਤੈਨੂੰ ਦੱਸਣਾ ਬੋਲਸਾਂ ਬਾਈ, ਦੱਸਾਂ ਕੀ ਗੱਲ ਹੁੰਦੀ ਆ ਜੀ, ਉਦਾਂ ਦੀ ਬੋਲਣ ਨੂੰ ਲੱਗੇ ਮੈਂ ਵੀ ਬੋਲ ਪੈਂਦਾ, ਉਹ ਦੱਸਾਂ ਕੀ ਆ, ਜਦੋਂ ਇਹਨਾਂ ਦੇ ਕੋਲ ਇੰਡੀਅਨ ਦੇ ਕੋਲ ਬਹੀਏ ਨਾ, ਇੰਡੀਅਨ ਯਾਰੀ ਦੋਸਤੀ ਕਰੀਏ, ਤੇ ਫਿਰ ਇੰਡੀਅਨ ਦੇ ਨਾਲ ਬਹਿ ਬਹਿ ਗਏ ਨਾ, ਤੇ ਉਹ ਲੇਜਾ ਉਦਾਂ ਦਾ ਹੋ ਜਾਂਦਾ। ਨਹੀਂ ਬਾਰਾ ਲੋਕ ਨਾ, ਮੈਂ ਜਿਸ ਨਤੀਜੇ 'ਤੇ ਪਹੁੰਚਿਆ ਨਾ ਉਸ ਦਿਨ, ਜਿਹੜੀ ਉਹਦੀ ਵੀਡੀਓ, ਉਹਦੀ ਆਡੀਓ ਆਈ ਹੈ ਜਿਹੜਾ ਉਹਨੇ 1,26,000 ਪੈਗੰਬਰਾਂ ਨੂੰ ਉਹਨੇ ਗਾਲ ਕੱਢੀ ਉਹਨੇ, ਉਹਦੇ ਤੋਂ ਤੁਹਾਡੇ ਸਾਹਮਣੇ ਵੀ ਉਹ, ਤੁਸੀਂ ਉਹਨੂੰ ਕਿਸ ਤਰ੍ਹਾਂ ਕਹਿ ਸਕਦੇ ਹੋ ਕੋਈ ਕਾਦੀਆਨੀ ਵੀ ਹੋ ਸਕਦਾ, ਉਹ ਕਾਦੀਆਨੀ ਵੀ ਨਹੀਂ ਹੈਗਾ। ਕਾਦੀਆਨੀ ਆ ਅਬੂ ਹਸਨ ਬਾਈ, ਉਹਨੂੰ ਮਿਰਜ਼ੇ ਦੀ ਹਰ ਚੀਜ਼ ਦੇ ਬਾਰੇ 'ਚ ਪਤਾ, ਉਹ ਇਹਨਾਂ ਨੇ ਜਾਂ ਫਿਰ ਤੇ ਜਾਂ ਫਿਰ ਇਹਨਾਂ ਦੇ ਨਾਲ ਰਲਿਆ ਹੋਏਗਾ, ਉਹਨੂੰ ਸਲਾਮ ਦੇ ਬਾਰੇ 'ਚ ਇੰਨੀ